बैराग श्री गुरु ग्रंथ साहिब उदद बंदों कर अनुराग एकंकारा सतगुरु तेह प्रसाद होए। वाहेगुरु जी की फतेह बिघ्न विनाशन सोए। हाँ जी सतनाम श्री वाहिगुरु साहिब जी। चौपाई पढ़ें रबाबी शब्द सराग सुनहें प्रेम ते जिन बड़ भाग चवरदार ले चवर टोरावत सिख दर्स है मन मोद उपावत पढ़ें रबाबी शब्द सराग। सच्चे पातशाह गरीब नवाज दीन दुनिया दे मालक चवर छत्र तख्त दे मालक समरथ गुरु परतख गुरु दीन दयाल कृपाल अंतरयामी पूरन पार ब्रह्म परमेश्वर वाहेगुरु अकाल पुरख जी दे सरगुण स्वरूप दासां गरीबां सिखां सेवकां साढ़े सारयां दे उत्ते किरपा करन वाले दया करन वाले रहमतां बख्शिशां करन वाले धन धन अंतर जामी सच्चे पातशाह गरीब नवाज जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। बड़े ही प्यार दे नाल सारियां संगतां दोवें हथ जोड़ के अदब सत्कार सहित गज के उचारण करो जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। सतगुरु जी की पवित्र पावन हाजरी दे विच सुभाएमान गुरु जी की प्यारी साजी नवाजी गुरु रूप गुरु खालसा संगत जी आप जी वड्डियां भागां वाले हो जो सतगुरु जी के चरणों में बैठ के गुरु जी के सोहने दर्शन कर रहे हो जिंदगी मिली है जीवन मिलिया है उस जिंदगी का लाभ आप जी लै रहे हो अपने जीवन को सफला करन दा जतन कर रहे हो। सो आओ बड़े प्यार नाल गज के सारियां संगतां फतेह बुलाइए। वाहिगुरु जी का खालसा वाहिगुरु जी की फतेह। धन धन सच्चे पातशाह सतगुरु जी अंतरजामी जी महाराज जी अठवें पातशाह जी अष्टम बलबीरा जी धन धन श्री गुरु हरकृष्ण साहब जी की कथा आप जी संगतां बड़े ही प्यार नाल सरवण कर रहे हो। श्री गुरु हरकृष्ण साहब जी की कथा बहुत विचित्र है कारण मेरे सतगुरु जी की साढ़े सतगुरु जी की उम्र जिहड़ी सी वह बड़ी छोटी सी जी पर जिहड़ी जोत है वह विच बहुत वड्डी है जी। इस करके कुछ लोग शरदा विच आए शरदा दे विच आ के उन्होंने बड़ियां रहमतां दे खजाने लै लए जी। कुछ लोग बेचारे तर्कां ही करते रहे सोचां विचारां विच डुब्बे रहे कर्मां दी वस हुंदा है ये बंदे दे वस नहीं है जिहो जे पिछले कर्म ने उस हिसाब दे नाल अंदर शंकियां वाला बनिया रहा वह गुरु जी के दर्शन करके भी कुछ खट ना सके जी। आप जी कथा सरवण करन दे हो साढ़े सतगुरु गरीब नवाज श्री गुरु हरकृष्ण साहब जी महाराज। सतगुरु जी महाराज दिल्ली की धरती पर पहुँचे हैं जी। राजा जय सिंह अगलवंडी गुरु जी को लैन वास्ते गया जी। राजे जय सिंह जी ने सतगुरु जी का बहुता सत्कार किया बहुत प्रेम किया ते राजे जय सिंह ने अपने बंगले दे विच सतगुरु जी का आसन लवाया जी जिस जगह का नाम अज आप गुरद्वारा श्री बंगला साहब लेने जी। सिख पंथ विच गुरु घर के प्रेमियों के बंगला साहब का बहुत ज़्यादा सत्कार है मन में कि महाराज जी का बड़ा वड्डा अस्थान है जी। सतगुरु जी गरीब नवाज जी बंगला साहब वाले अस्थान पर पहुँचे। अगले दिन महाराज ने कहा भी संगतां नूं दर्शन देंगे। जदों सतगुरु गरीब नवाज महाराज दिल्ली उस सड़क तो आए रस्ते विचों आए बेअंत संगतां ने रस्ते विच गुरु जी दे दर्शन किए। महाराज दी पालकी साहब विच बैठे सीगे दोवें पासे चौर साहब हो रहा सीगा जी। हाँ जी चौर साहब की है ये सत्कार है जी गुरु साहब जी का जी। हाँ जी हुण तख्त श्री हजूर साहब जदों आपां दर्शन मेले करन जाइए तो जदों वेखो उत्थों दीआं नैगेटिव गल्लां तरकी लोग बहुत करते हैं जी।
तख्त साहब दियाँ भी हजूर साहब इंज हुंदा जी इंज हुंदा जी। उहदा कारण पता की है जी, अंदर वाली बिरती नैगेटिव हैगी है जी साडी जी, वो अंदर नैगेटिव पुणा बैठा जी एक, वो नहीं जिउण देता बंदे नूं जी। उत्थों दियां चंगियां गल्लां भी नोट करिया करो। जदों श्री गुरु ग्रंथ साहब जी महाराज जाते हैं, केवल तख्त श्री हजूर साहब है, जदों गुरु ग्रंथ साहब जी महाराज जाते ने ना जी, एक चौर साहब करन वाला सिंह अगे हुंदा ते एक मगर हुंदा जी महाराज दे जी। हाँ जी, दो चौर साहब महाराज जी दे शीश उत्ते हुंदे जी। हाँ जी, ये गल तो ज्ञानी सुनाउंदे नहीं है, तो वो बस धक्कड़ शाह पुठियां दियां गल्लां लोकां नूं सुनाई जाणगे जी। हजूर महाराज गरीब नवाज सच्चे पातशाह जी की पालकी साहब के दोवें पासे चौर साहब हो रहा जी। दिल्ली दियां संगतां ने दर्शन किए। राजा जय सिंह रात महाराज जी के चरणा च रहा, सच्चे पातशाह जी नूं बड़ा सत्कार करदा। अगले दिन इशनान करके राजा जय सिंह सतगुरु जी दे कोल आया। आ के महाराज नूं कहण लगा सच्चे पातशाह, महाराज जी मैं औरंगजेब नूं सारी खबर सुना वा। महाराज कहिंदे खबर सुनाया साढ़े आउण दी, पर यह भी गल पक्की है भी असीं उहनूं दर्शन नहीं देने जी। बड़ा बार बार गुरु जी ने यह वचन किया भी असीं उहनूं दर्शन नहीं देने, असीं उहनूं दर्शन नहीं देने। वह गया जी बार महाराज सच्चे पातशाह को आग्या लैके राजा जय सिंह। औरंगजेब नूं जाके कहन लगा जी, जिहड़ी तुसीं ड्यूटी लाई सी ना मेरी, वह ड्यूटी पूरी हो गई है। जिहड़ी मेरी जिम्मेवारी लाई सी, श्री गुरु हरकृष्ण साहब जी दिल्ली आ गए हैं। पर एक गल होर दसदा, कहिंदा उम्र ही छोटी हैगी है, गल बड़ी वड्डी हैगी है। आखो श्री वाहेगुरू। चेता रखियो तुसी गुरु नानक साहब जी दे घर बैठे हो, और जिथे तुसी बैठे हो गुरु नानक साहब दा घर है। इत्थे उम्र दी खेड नहीं हैगी जी। बंदा आखे भी उम्र दी खेड है, नहीं सतसंगत जी, इत्थे अंदर दी अवस्था दी खेड हैगी जी। महाराज सच्चे पातशाह गरीब नवाज सतगुरु गुरु हरकृष्ण साहब जी की सिफत करदा। नरंगा खुश हुंदा जी, नरंगा अपने वल्लों माया दे के मोहरां दे के अपने वजीर उमराव नूं भेजदा जी, भी जा गुरु साहब नूं साडे वल्लों दे के आ। वह वजीर कई बंदियां नूं नाल लै के मोहरां लै के गुरु साहब जी के चरणों में पहुँच रहा, जिथे जय सिंहपुरा सीगा जी, इलाका सीगा। उस इलाके च जय सिंह दा बंगला सीगा, उत्थे दीवान सजाया गया सी। दिल्ली दियां संगतां बड़े चा नाल भावना दे नाल मेरे सतगुरु जी दे दर्शन करन वास्ते आईयां जी। आखो श्री वाहेगुरू। हुण इसे दिल्ली दी धरती ते साडे सतवें वाहेगुरू साडे छेवें पातशाह श्री गुरु हरगोबिंद साहब महाराज गरीब नवाज जी चरण पाउंदे रहे जी। जहांगीर वर्गे बादशाह सतगुरु जी दे चरणां च नमस्कारां करदे रहे जी। इसे दिल्ली की धरती ते गुरु नानक साहब जी महाराज भी आए सन जी। हुण अज अठवें पातशाह महाराज जी का दीवान सजिया है। वह बंदा आया जी, उमराव आया, गुरु साहब जी दे दरबार दे अगे एक कनात लगी सी। पहले समय में आम ही वह कनातां चलदियां हुंदियां सी, पड़दा हुंदा सी, विच वांस ला के उन्हूं कस्या हुंदा सी जी। वो कनात लगी हुई सी जी। सतगुरु जी नूं गुरु जी दे सिखां ने दसिया, महाराज बादशाह दा उमराव वजीर महाराज आप जी दे दर्शन करन वास्ते आया। धन गुरु जी ते धन गुरु जी दी निर्वैरता, धन गुरु जी दी दलेरी, कमाइयां दीयां गल्लां ने। महाराज कहन लगे उन्हूं कनात दे उस पासे बिठा दिओ। आखो श्री वाहेगुरू। उन्हूं सीधा अंदर आउण दा हुकम नहीं सी हैगा जी। अंदर दा मनशा होर है। जे इत्थे कोई संगत करन आवे उन्हूं कोई ना नहीं हैगी, पर जे चोर चोरी करन आए तो तुसीं बहन थोड़ी दोगे जी, उन्हूं फड़ोगे, उन्हूं रोकोगे। अंदर दे मनशे दी गल है। हरे अंतर जामी सब बिद जाना। आखो श्री
ਵਾਹਿਗੁਰੂ। ਇਹ ਗੁਰੂ ਹਰਿਕ੍ਰਿਸ਼ਨ ਸਾਹਿਬ ਵੀ ਨੇ, ਹਰ ਅੰਤਰ ਜਾਮੀ ਸਭ ਵਿਦ ਜਾਣਾ। ਮਹਾਰਾਜ ਜੀ ਸਾਰੀ ਗੱਲ ਜਾਣਦੇ ਹੈ, ਸਤਿਗੁਰਾਂ ਤੋਂ ਕਿਸੇ ਗੱਲ ਦਾ ਓਹਲਾ ਨਹੀਂ ਹੈਗਾ ਜੀ। ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਸਤਿਗੁਰੂ ਜੀ, ਗਰੀਬ ਨਿਵਾਜ ਜੀ, ਮਹਾਰਾਜ ਜੀ, ਮੇਰੇ ਸਤਿਗੁਰੂ ਜੀ। ਸੱਚੇ ਪਾਤਸ਼ਾਹ ਜੀ ਨੇ ਆਖਿਆ ਵੀ ਉਹਨੂੰ ਬਾਹਰ ਬਿਠਾਓ, ਪਹਿਲਾਂ ਸੰਗਤਾਂ ਮਿਲੀਆਂ, ਫਿਰ ਹੁਣ ਅੱਗੋਂ ਆਪਾਂ ਕਥਾ ਸੁਣਨੀ ਹੈ। ਸਭ ਸੰਗਤ ਗੱਜ ਕੇ ਆਖੋ ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਫਿਰ ਪਿਆਰ ਨਾਲ ਗੱਜ ਕੇ ਕਹਿ ਦਿਓ ਸਾਰੇ, ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਹਾਂਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ ਪੜ੍ਹੈ ਰਬਾਬੀ ਸ਼ਬਦ ਸੁਰਾਗ। ਰਬਾਬੀ ਗੁਰੂ ਜੀ ਦੇ ਸਿੱਖ ਬੜੇ ਪ੍ਰੇਮ ਨਾਲ ਰਾਗਾਂ ਦੇ ਵਿੱਚ ਬਾਣੀ ਦਾ ਕੀਰਤਨ ਕਰ ਰਹੇ ਸੀਗੇ ਜੀ। ਰਾਗੀ ਸਿੱਖਾਂ ਦੀ ਡਿਊਟੀ ਆ ਜੀ। ਹਾਂਜੀ, ਸੁਨਹਿ ਪ੍ਰੇਮ ਤੇ ਜਿਨ ਵੱਡ ਭਾਗ। ਗੁਰੂ ਜੀ ਦੇ ਸਿੱਖ ਜਿਨ੍ਹਾਂ ਦੇ ਬੜੇ ਵੱਡੇ ਭਾਗ ਨੇ, ਉਹ ਬੜੇ ਪਿਆਰ ਨਾਲ ਅੰਮ੍ਰਿਤ ਬਾਣੀ ਦੇ ਅੰਮ੍ਰਿਤ ਰਸ ਕੀਰਤਨ ਦਾ ਆਨੰਦ ਪ੍ਰਾਪਤ ਕਰ ਰਹੇ ਹਨ। ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ ਪੀਵੈ। ਗੁਰੂ ਕੇ ਸਿੱਖ ਅੰਮ੍ਰਿਤ ਰਸ ਗੁਰਬਾਣੀ ਜੀ ਦਾ ਕੀਰਤਨ ਸੁਣ ਰਹੇ ਹਨ। ਚਵਰਦਾਰ ਲੈ ਚਵਰ ਟੁਰਾਵਤ। ਚੌਰ ਸਾਹਿਬ ਕਰਨ ਵਾਲਾ ਗੁਰੂ ਜੀ ਦਾ ਸਿੱਖ, ਉਹਨੂੰ ਚੌਰ ਬਰਦਾਰ ਸਿੱਖ ਕਹਿੰਦੇ ਸੀਗੇ ਜੀ। ਹਾਂਜੀ, ਉਹ ਮਹਾਰਾਜ ਜੀ ਨੂੰ ਚੌਰ ਸਾਹਿਬ ਚਲਾ ਰਿਹਾ ਹੈ। ਸਿੱਖ ਦਰਸ ਹੈ ਮਨ ਮੋਦ ਉਪਾਵਤ। ਤੇ ਸਤਿਗੁਰੂ ਜੀ ਦੇ ਸਿੱਖ, ਗੁਰੂ ਜੀ ਦੀਆਂ ਸੰਗਤਾਂ ਬੜੇ ਹੀ ਪਿਆਰ ਨਾਲ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ, ਜਿਵੇਂ ਤੁਸੀਂ ਕਰਨ ਦੇ, ਕਥਾ ਹੋ ਰਹੀ ਹੈ, ਚੌਰ ਸਾਹਿਬ ਹੋ ਰਿਹਾ, ਤੁਸੀਂ ਗੁਰੂ ਜੀ ਦੇ ਦਰਸ਼ਨ ਕਰਨ ਦੇ। ਆਖੋ ਸਾਰੇ ਧੰਨ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹਾਂਜੀ, ਤੇਹ ਸ਼ਿਨ ਅੰਤਰ ਆਨ ਪਰਵੇਸ਼ਾ। ਫਿਰ ਹੁਕਮ ਹੋਇਆ ਵੀ ਹੁਣ ਉਹਨੂੰ ਲੈ ਆਓ। ਤੇ ਫਿਰ ਉਹ ਜਿਹੜੀ ਕਨਾਤ ਦੇ ਓਹਲੇ ਬੈਠਾ ਸੀ ਨਾ ਜੀ, ਉਹ ਵਜ਼ੀਰ ਅੰਦਰ ਆਇਆ ਜੀ। ਅੱਜ ਤੱਕ ਨੌਰੰਗੇ ਦੇ ਦਰਬਾਰ ਵਿੱਚ ਤੋਂ ਬਹੁਤ ਵਾਰੀ ਗਿਆ, ਅੱਜ ਉਹ ਸੱਚੇ ਦਰਬਾਰ ਵਿੱਚ ਆਇਆ ਜੀ। ਵੱਡਾ ਤੇਰਾ ਦਰਬਾਰ, ਅੱਜ ਉਹ ਵੱਡੇ ਦਰਬਾਰ ਵਿੱਚ ਆਇਆ ਜੀ। ਹਾਂਜੀ, ਪਠਿਓ ਮੁਸਾਹਿਬ ਜੋ ਤੁਰ ਕੇਸ਼ਾ, ਸ਼ੁਭਤ ਸਭਾ ਮੈਂ ਕਹਿ ਬੈਠਾਰਾ। ਉਹਨੂੰ ਸਭਾ ਵਿੱਚ, ਸੰਗਤਾਂ ਵਿੱਚ ਬਹਿਣ ਦਾ ਹੁਕਮ ਕੀ ਮਹਾਰਾਜ ਨੇ ਕੀਤਾ ਵੀ ਸੰਗਤ ਦੇ ਵਿੱਚ ਬਿਠਾਓ। ਹਾਂਜੀ, ਮਸਤਕ ਟੇਕਨ ਮੁਖੋਂ ਉਚਾਰਾ। ਉਹ ਵੀ ਫਿਰ ਪਾਣ ਚੜ੍ਹੀ ਸੀ ਨਾ ਉਹਨੂੰ ਨਰੰਗੇ ਦੀ, ਮੱਥਾ ਨਹੀਂ ਟੇਕਿਆ ਉਹਨੇ, ਉੱਤਾਂ ਉੱਦਾਂ ਹੀ ਕਹਿੰਦਾ ਕਹਿੰਦਾ ਜੀ ਮੱਥਾ ਟੇਕਦਾ। ਆਖੋ ਵਾਹਿਗੁਰੂ ਵਾਹਿਗੁਰੂ। ਇਹੋ ਜਿਹੇ ਵੀ ਬੰਦੇ ਹੁੰਦੇ ਆ। ਹੁਣ ਇਹਦਾ ਅਰਥ ਇਹ ਨਾ ਲੈ ਜਿਓ ਵੀ ਮੈਂ ਸ਼ਾਇਦ ਆਪਣੇ ਲਈ ਕਹਿੰਦੇ ਹਾਂ ਵੀ ਮੇਰੇ ਲਈ ਹੈ, ਨਹੀਂ ਉਂਝ ਉਹ ਉੱਦਾਂ ਹੀ ਕਹਿ ਦਿੰਦੇ ਜੀ ਮੱਥਾ ਟੇਕਦੇ ਹਾਂ। ਮੱਥਾ ਟੇਕਦੇ ਹਾਂ ਕਹਿਣ ਨਾਲ ਗੁਜ਼ਾਰਾ ਨਹੀਂ ਹੋਣਾ, ਮੱਥਾ ਟੇਕਣਾ ਪੈਂਦਾ ਹੈ। ਹਾਂਜੀ, ਸਾਹਮਣੇ ਆਇਆ ਜੀ। ਫਿਰ ਦੁਬਾਰਾ ਪੰਕਤੀ ਪੜ੍ਹ ਦਿਓ। ਮਸਤਕ ਟੇਕਨ ਮੁਖੋਂ ਉਚਾਰਾ। ਮੁਖੋਂ ਉਚਾਰ ਰਿਹਾ, ਮੁਖੋਂ ਕਹਿੰਦਾ ਜੀ, ਆ ਕੇ ਬਹਿ ਗਿਆ, ਹੱਥ ਜੋੜ ਕੇ ਕਹਿੰਦਾ ਜੀ ਮੱਥਾ ਟੇਕਦਾ। ਉਹ ਵਿੱਚ ਵੜਿਆ ਨਾ ਉਹਨੂੰ, ਉਹ ਵਿੱਚ ਵੜਿਆ ਉਹਦੇ ਨਰੰਗਾ ਜੀ। ਹਾਂਜੀ, ਆਪਣ ਸ਼ਾਹੋ ਕੀ ਅਰਗ ਗੁਜ਼ਾਰੀ। ਫਿਰ ਬਾਦਸ਼ਾਹ ਦੀ ਅਰਜ਼ ਉਹਨੇ ਕੀਤੀ ਜੀ, ਜੋ ਨਰੰਗੇ ਨੇ ਉਹਨੂੰ ਕਿਹਾ ਉਹ ਕਹਿਣ ਲੱਗਾ। ਦਰਬ ਪਚਾਇਓ ਧਰਿਓ ਅਗਾਰੀ। ਬੇਨਤੀ ਕਰਨ ਲੱਗਾ, ਅਤੇ ਪਹਿਲਾਂ ਉਹ ਜਿਹੜੀ ਜ਼ਿਆਫਤ ਲੈ ਕੇ ਆਇਆ, ਮਾਇਆ ਲੈ ਕੇ ਆਇਆ, ਉਹ ਸਤਿਗੁਰੂ ਜੀ ਦੇ ਅੱਗੇ ਰਖਾਈ ਜੀ ਉਹਨੇ ਜੀ। ਮੇਰੇ ਸਤਿਗੁਰੂ ਜੀ, ਸਾਡੇ ਸਤਿਗੁਰੂ ਜੀ ਐਡੇ ਵੱਡੇ ਹੈ, ਇਹਨਾਂ ਦੇ ਚਰਨਾਂ 'ਚ ਮਾਇਆ ਦਾ ਢੇਰ ਲਾ ਦਿਓ, ਇਹਨਾਂ ਉਹ ਨਹੀਂ ਵੇਖਣਾ, ਇਹਨਾਂ ਪਿਆਰ ਵਾਲੇ ਦਾ ਪ੍ਰੇਮ ਵੇਖਣਾ ਹੈ ਜੀ। ਹਾਂਜੀ, ਇਹ ਜ਼ਾਫਤ ਹਿਤ ਤੁਮ ਕਉ ਦੀਨਾ। ਕਹਿਣ ਲੱਗਾ ਮਹਾਰਾਜ, ਇਹ ਜ਼ਿਆਫਤ ਵਾਸਤੇ ਤੁਹਾਡੀ ਦਰਸ਼ਨੀ ਭੇਟਾ ਬਾਦਸ਼ਾਹ ਨੇ ਭੇਜੀ ਹੈ,
ਹਾਂਜੀ ਅਰ ਚਾਹਤ ਹੈ ਦਰਸ਼ਨ ਲੀਨਾ ਅਤੇ ਮੇਰਾ ਬਾਦਸ਼ਾਹ ਉਹ ਗੱਲ ਕਹਿੰਦਾ ਜੀ, ਕਹਿੰਦਾ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ, ਤੁਹਾਡੇ ਪਾਸ ਆਉਣਾ ਚਾਹੁੰਦਾ ਹੈ, ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਜਿਮ ਰਾਵਰ ਕੀ ਹੋਏ ਰਜ਼ਾਏ, ਅੱਗੋਂ ਜਿਵੇਂ ਆਪ ਜੀ ਦੀ ਮਰਜ਼ੀ, ਜਿਵੇਂ ਤੁਹਾਡਾ ਹੁਕਮ ਹੋਵੇਗਾ, ਤਿਉਂ ਮੈਂ ਕਹਾਂ ਸ਼ਾਹ ਢਿੱਗ ਜਾਏ, ਉਵੇਂ ਮੈਂ ਬਾਦਸ਼ਾਹ ਨੂੰ ਜਾ ਕੇ ਕਹਾਂਗਾ। ਹਾਂਜੀ। ਥਿਤ ਕਨਾਤ ਕੇ ਅੰਤਰ ਅਹੇ, ਹਾਂਜੀ, ਸ਼੍ਰੀ ਹਰਿ ਕ੍ਰਿਸ਼ਨ ਬਾਕ ਸੁਨ ਕਹੇ। ਆਖੋ ਸ਼੍ਰੀ ਵਾਹਿਗੁਰੂ। ਮਹਾਰਾਜ ਗਰੀਬ ਨਵਾਜ ਕਨਾਤ ਦੇ ਅੰਦਰ ਹਨ, ਉਹ ਵੀ ਅੰਦਰ ਆਇਆ ਹੈ ਅਤੇ ਸਤਿਗੁਰੂ ਜੀ ਨੇ ਬਚਨ ਕੀਤਾ ਜੀ। ਹੁਣ ਸੁਣਿਓ ਮਹਾਰਾਜ ਦੇ ਬਚਨ ਜੀ। ਜਦੋਂ ਉਂਝ ਗੁਰਪੁਰਬ ਹੁੰਦਾ ਉਦੋਂ ਇਹ ਗੱਲਾਂ ਥੋੜ੍ਹੀ ਸੁਣਨ 'ਚ ਵਿੱਚ ਹੁੰਦੀਆਂ ਜੀ। ਸਤਿਗੁਰੂ ਜੀ ਬਚਨ ਕੀ ਕਰਦੇ ਉਹਨੂੰ ਜੀ? ਹਾਂਜੀ। ਬੜੋ ਭਰਾਤ ਹਮਰੋ ਸਭ ਲਾਇਕ, ਵੇਖ ਲਓ ਬਾਬਾ ਰਾਮ ਰਾਏ ਭਾਵੇਂ ਈਰਖਾ ਕਰਨ ਦੇ ਆ ਪਰ ਗੁਰੂ ਜੀ ਨਹੀਂ ਕਰਨ ਦੇ ਜੀ। ਮਹਾਰਾਜ ਜੀ ਕਹਿ ਰਹੇ ਨੇ ਉਹਦੇ ਵਜ਼ੀਰ ਨੂੰ, ਨਰੰਗੇ ਦੇ ਨੂੰ। ਮਹਾਰਾਜ ਕਹਿੰਦੇ ਸਾਡਾ ਵੱਡਾ ਭਰਾ ਬਹੁਤ ਯੋਗ ਹੈ, ਬਹੁਤ ਲਾਇਕ ਹੈ। ਜਿਮ ਚਾਹਤ ਤਿਮ ਅਜ਼ਮਤ ਦਾਇਕ, ਜਿਵੇਂ ਉਹ ਚਾਹਵੇ ਉਹ ਕਰਾਮਾਤ ਕਰਕੇ ਵਿਖਾ ਸਕਦੇ ਨੇ ਸਾਡੇ ਵੱਡੇ ਭਰਾਤਾ ਜੀ। ਹਾਂਜੀ। ਸੋ ਨਿਤ ਪਹੁੰਚਤ ਹੈ ਢਿੱਗ ਸ਼ਾਹੂ, ਅਤੇ ਜੇ ਕਰਾਮਾਤ ਵੇਖਣੀ ਹੈ ਤਾਂ ਸਾਡੇ ਵੱਡੇ ਭਰਾ ਬਾਬਾ ਰਾਮ ਰਾਏ ਜੀ ਹਰ ਰੋਜ਼ ਬਾਦਸ਼ਾਹ ਦੇ ਕੋਲ ਜਾਂਦੇ ਨੇ। ਹਾਂਜੀ। ਜਿਮ ਬੂਝਤ ਉੱਤਰ ਦੇ ਪਾਹੂ, ਜਿਵੇਂ ਪੁੱਛਦੇ ਆ ਜਿਵੇਂ ਬਾਦਸ਼ਾਹ ਕਹਿੰਦਾ ਉਵੇਂ ਰਾਮ ਰਾਏ ਜੀ ਉੱਤਰ ਦਿੰਦੇ ਨੇ। ਸਤਿਗੁਰ ਪੂਰਨ ਪਿਤਾ ਹਮਾਰੇ, ਆਖੋ ਸ੍ਰੀ ਵਾਹਿਗੁਰੂ। ਵਾਹਿਗੁਰੂ। ਅਤੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਹੁਣ ਗੱਲ ਕਰਨ ਲੱਗੇ ਜੀ, ਬੜੇ ਧਿਆਨ ਨਾਲ ਸੁਣਿਓ। ਮਹਾਰਾਜ ਕਹਿੰਦੇ ਵਜ਼ੀਰ ਸਾਡੇ ਸਤਿਗੁਰੂ ਜੀ ਸਾਡੇ ਪਿਤਾ ਜੀ ਪੂਰਨ ਨੇ ਪੂਰਨ। ਹਾਂਜੀ। ਤਿੰਨ ਕੋ ਵਰਤ ਹੈ ਹੁਕਮ ਵਿਚਾਰੇ, ਅਸੀਂ ਉਹਨਾਂ ਦੇ ਹੁਕਮ ਦੀ ਵਿਚਾਰ ਕਰਕੇ ਤੁਰਦੇ ਹਾਂ, ਅਸੀਂ ਆਪਣੇ ਸਤਿਗੁਰੂ ਜੀ ਦੇ ਹੁਕਮ ਤੋਂ ਬਾਹਰ ਨਹੀਂ ਚੱਲਦੇ, ਅਸੀਂ ਉਹਨਾਂ ਦੇ ਹੁਕਮ ਵਿੱਚ ਰਹਿੰਦੇ ਹਾਂ। ਸ਼੍ਰੀ ਮੁਖ ਤੇ ਇਮਕੀਨ ਉਚਾਰਨ, ਅਤੇ ਸਾਡੇ ਸਤਿਗੁਰੂ ਜੀ ਨੇ ਸਾਨੂੰ ਇਹ ਬਚਨ ਕਿਹਾ। ਹਰ ਇੱਕ ਸਿੱਖ ਨੂੰ ਚਾਹੀਦਾ ਜੀ ਆਪਣੇ ਆਪਣੇ ਗੁਰੂ ਜੀ ਦੇ ਬਚਨ ਉੱਤੇ ਟਿਕਿਆ ਰਹੇ, ਅਤੇ ਸਾਡੇ ਤਾਂ ਸਤਿਗੁਰੂ ਹੀ ਇੱਕ ਨੇ ਸਾਰਿਆਂ ਦੇ ਜੀ। ਹਾਂਜੀ। ਭਲੋ ਹੋਣ ਹਿਤ ਸਿੱਖ ਸਿਖਾਰਨ, ਆਖੋ ਸ੍ਰੀ ਵਾਹਿਗੁਰੂ। ਵਾਹਿਗੁਰੂ। ਕਿੰਨੀ ਵੱਡੀ ਗੱਲ ਮਹਾਰਾਜ ਕਰਦੇ ਆ। ਮਹਾਰਾਜ ਕਹਿਣ ਲੱਗੇ ਵੀ ਜੋ ਸਾਡੇ ਪਿਤਾ ਜੀ ਸਾਨੂੰ ਸਿੱਖਿਆ ਦੇ ਗਏ ਨਾ, ਸਾਡਾ ਉਹਦੇ ਵਿੱਚ ਹੀ ਭਲਾ ਹੈ। ਕਈ ਵਾਰੀ ਬੰਦਾ ਕਹਿੰਦਾ ਵੀ ਚਲੋ ਮੌਕੇ ਦੇ ਹਿਸਾਬ ਨਾਲ ਸਿੱਖਿਆ ਬਦਲ ਲੈਣੀ ਚਾਹੀਦੀ ਹੈ। ਮਹਾਰਾਜ ਵੀ ਬਦਲ ਸਕਦੇ ਸੀ ਵੀ ਹੁਣ ਦਿੱਲੀ ਆਏ ਹਾਂ ਦਰਸ਼ਨ ਤਾਂ ਦੇਣੇ ਹੀ ਪੈਣੇ ਆ। ਮਹਾਰਾਜ ਕਹਿੰਦੇ ਨਹੀਂ, ਜੋ ਗੁਰੂ ਜੀ ਸਾਨੂੰ ਬਚਨ ਕਹਿ ਗਏ ਹੈ ਨਾ, ਸਾਡਾ ਉਹਦੇ ਵਿੱਚ ਹੀ ਭਲਾ ਹੈ। ਹਾਂਜੀ। ਬੜੋ ਭਰਾਤ ਮਤਵੰਦ ਤੁਮਾਰਾ, ਗਇਓ ਪੁਰੀ ਮੈਂ ਸ਼ਾਹੋ ਹਕਾਰਾ, ਲਾਇਕ ਕੋ ਲਖ ਤਿਸੇ ਪਠਾਇਓ, ਕਰਾਮਾਤ ਮੈਂ ਅਧਿਕ ਬਣਾਇਓ। ਬਾਕੀ ਸਾਡਾ ਵੱਡਾ ਭਰਾ ਕਰਾਮਾਤ ਵਿਖਾਉਣ ਵਾਸਤੇ ਹੀ ਲਾਇਕ ਜਾਣ ਕੇ ਸਾਡੇ ਪਿਤਾ ਜੀ ਨੇ ਭੇਜਿਆ ਸੀਗਾ। ਹਾਂਜੀ। ਜਥਾ ਸ਼ਾਹੋ ਚਾਹੇ ਗੋਹੇਰਾ, ਸੋ ਦਿਖਾਏ ਹੈ ਸੁਗਰ ਵਡੇਰਾ। ਬਾਦਸ਼ਾਹ ਨੇ ਕਰਾਮਾਤ ਹੀ ਦੇਖਣੀ ਹੈ ਨਾ, ਅਤੇ ਸਾਡਾ ਵੱਡਾ ਭਰਾ ਸਿਆਣਾ ਹੈ, ਸੁਗੜ ਹੈ, ਉਹਦੇ ਕੋਲ ਮਹਾਰਾਜ ਦੀਆਂ ਸ਼ਕਤੀਆਂ ਨੇ, ਉਹ ਵਿਖਾ ਦੇਣਗੇ। ਹਾਂਜੀ। ਤੁਮਨੇ ਤਹਿ ਪਹੁੰਚਣ ਕੀ ਚਾਹੂ, ਨਹਿ ਕਰਨੀ ਆਪਣੇ ਮਨ ਮਾਹੂ। ਸਾਨੂੰ ਸਾਡੇ ਪਿਤਾ ਜੀ ਬਚਨ ਸਮਝਾ ਗਏ ਹੈ, ਸਾਨੂੰ ਸਾਡੇ ਪਿਤਾ ਜੀ ਕਹਿ ਗਏ ਸਨ ਕਿ ਤੁਹਾਡਾ ਵੱਡਾ ਭਰਾ
ਉਹ ਜਾ ਕੇ ਬਾਦਸ਼ਾਹ ਨੂੰ ਕਰਾਮਾਤਾਂ ਵਿਖਾਏਗਾ, ਤੁਸੀਂ ਉਹਨੂੰ ਦਰਸ਼ਨ ਨਹੀਂ ਦੇਣੇ, ਬਾਦਸ਼ਾਹ ਨੂੰ ਦਰਸ਼ਨ ਨਹੀਂ ਦੇਣੇ। ਹਾਂਜੀ, ਕਿਸੀ ਹੇਤ ਕਰ ਦਿੱਲੀ ਜਾਵਹੋ, ਇਹ ਵੀ ਸਾਡੇ ਪਿਤਾ ਜੀ ਦਾ ਵਚਨ ਸੀ ਵੀ ਕਿਸੇ ਕੰਮ ਕਰਕੇ ਤੁਹਾਨੂੰ ਦਿੱਲੀ ਜਾਣਾ ਪਵੇਗਾ। ਸਿੱਖ ਸੰਗਤ ਕੋ ਦਰਸ ਦਿਖਾਵੋ, ਤੇ ਸਾਡੇ ਪਿਤਾ ਜੀ ਸਾਨੂੰ ਕਹਿ ਗਏ ਸਨ ਵੀ ਸੰਗਤ ਨੂੰ ਦਰਸ਼ਨ ਦੇਣੇ ਆ। ਹਾਂਜੀ, ਤਉ ਸ਼ਾਹੋ ਸੰਗ ਮੇਲ ਜੋ ਕਰਨਾ, ਇਹ ਨਾ ਮਨੋਰਥ ਕਰੋ ਅਚਰਨਾ। ਵਾਹ ਜੀ ਵਾਹ, ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵਜ਼ੀਰ ਨੂੰ ਕਹਿ ਰਹੇ, ਵਜ਼ੀਰ ਗੁਰੂ ਹਰ ਰਾਏ ਸਾਹਿਬ ਸਾਨੂੰ ਪਹਿਲਾਂ ਕਹਿ ਗਏ ਸੀ ਕਿ ਬਾਦਸ਼ਾਹ ਵਾਹਿਗੁਰੂ ਦਿੱਲੀ ਜਾਣਾ ਪਏਗਾ, ਪਰ ਦਿੱਲੀ ਜਾ ਕੇ ਸੰਗਤ ਨੂੰ ਦਰਸ਼ਨ ਦਿਓ, ਬਾਦਸ਼ਾਹ ਨੂੰ ਦਰਸ਼ਨ ਦੇਣ ਦਾ ਫੁਰਨਾ ਵੀ ਨਹੀਂ ਬਣਾਉਣਾ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਫੁਰਨਾ ਵੀ ਨਹੀਂ ਬਣਾਉਣਾ ਵੀ ਬਾਦਸ਼ਾਹ ਨੂੰ ਦਰਸ਼ਨ ਦੇਣੇ, ਇਹ ਗੱਲ ਸਾਨੂੰ ਕਹਿ ਗਏ ਨੇ ਸਾਡੇ ਪਿਤਾ ਜੀ। ਤੁਸੀਂ ਇਹ ਵੇਖੋ ਵੀ ਕਿੰਨੀ ਦ੍ਰਿੜਤਾ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅੰਦਰ। ਗੁਰੂ ਹਰ ਰਾਏ ਸਾਹਿਬ ਜੀ ਦੇ ਬਚਨਾਂ ਦੇ ਪਰਥਾਏ ਕਿੰਨੀ ਦ੍ਰਿੜਤਾ ਹੈ, ਪਰ ਸਾਡੀ ਇੰਨੀ ਦ੍ਰਿੜਤਾ ਨਹੀਂ ਹੈਗੀ ਜੀ, ਅਸੀਂ ਉਹਨੇ ਦ੍ਰਿੜ ਨਹੀਂ ਹੈਗੇ। ਅਸੀਂ ਮੌਕੇ ਦੇ ਹਿਸਾਬ ਦੇ ਨਾਲ ਮਰਿਆਦਾ ਬਦਲਣੀ ਵੀ ਪਵੇ ਤਾਂ ਬਦਲ ਲੈਂਦੇ ਹਾਂ, ਫੈਸਲਾ ਬਦਲਣਾ ਵੀ ਪਵੇ ਤਾਂ ਬਦਲ ਲੈਂਦੇ ਹਾਂ, ਪਰ ਸਤਿਗੁਰਾਂ ਦੀ ਕਿੰਨੀ ਦ੍ਰਿੜਤਾ ਹੈ ਜੀ। ਮਹਾਰਾਜ ਕਹਿਣ ਲੱਗੇ ਸਾਨੂੰ ਸਾਡੇ ਪਿਤਾ ਜੀ ਪਹਿਲਾਂ ਹੀ ਕਹਿ ਗਏ। ਹਾਂਜੀ, ਏਕ ਸਥਲ ਹੋਵਨ ਜੁਗ ਪ੍ਰਾਤ, ਮਤਸਰ ਉਪਜੈ ਉਰ ਬਖਿਆਤ। ਹਾਂ, ਬਾਕੀ ਇੱਕ ਥਾਂ 'ਤੇ ਦੋ ਭਰਾ ਹੋਣ ਅਤੇ ਹਿਰਦੇ ਵਿੱਚ ਹੰਕਾਰ ਵੀ ਪੈਦਾ ਹੋ ਸਕਦਾ ਹੈ। ਹਾਂਜੀ, ਅਪਰ ਸਖਾ ਨਹਿ ਭਰਾਤ ਸਮਾਨ, ਜੇ ਕਰ ਹਿਰਦਾ ਪ੍ਰੇਮ ਮਹਾਨ। ਜੇ ਹਿਰਦੇ 'ਚ ਪ੍ਰੇਮ ਹੋਵੇ ਭਰਾ ਦੇ ਪ੍ਰਥਾਏ, ਤਾਂ ਇਹਦੇ ਤੋਂ ਵੱਡਾ ਖਜ਼ਾਨਾ ਕੋਈ ਨਹੀਂ ਜੀ। ਆਖੋ ਸ੍ਰੀ ਵਾਹਿਗੁਰੂ। ਕਿਉਂਕਿ ਮਹਾਰਾਜ ਨੂੰ ਪਤਾ ਵੀ ਬਾਬਾ ਰਾਮ ਰਾਏ ਦੀ ਈਰਖਾ ਰੱਖਦੇ, ਪਿਆਰ ਨਹੀਂ ਰੱਖਦੇ। ਅੱਛਾ, ਇਹੋ ਜਿਹੀਆਂ ਬੜੀਆਂ ਘਟਨਾਵਾਂ ਨੇ, ਘਰ ਘਰ ਦੀ ਕਹਾਣੀ ਹੈ, ਕਲਯੁੱਗ ਦਾ ਵਰਤਾਰਾ, ਭਰਾ ਭਰਾ ਨੂੰ ਵੇਖ ਕੇ ਰਾਜੀ ਨਹੀਂ ਹੈਗਾ ਜੀ, ਭਰਾ ਭਰਾ ਨੂੰ ਵੇਖ ਕੇ ਰਾਜੀ ਨਹੀਂ ਹੈਗਾ ਜੀ। ਵਿਰਲੇ ਪਰਿਵਾਰ ਹੋਣਗੇ, ਘਰ ਹੋਣਗੇ ਜਿੱਥੇ ਭਰਾਵਾਂ ਵਿੱਚ ਬਣਦੀ ਹੋਏਗੀ ਜੀ। ਅਤੇ ਮਹਾਰਾਜ ਨੇ ਤਾਂ ਆਪਣੇ ਘਰ ਵਿੱਚ ਵਰਤਾ ਕੇ ਦੱਸਿਆ ਵੀ ਇਹੋ ਜਿਹਾ ਸਮਾਂ ਬਣ ਸਕਦਾ, ਆਪਣੇ ਘਰ ਵਿੱਚ ਆਪਣੇ ਨਾਲ ਹੀ ਵਰਤਾ ਕੇ ਦੱਸ ਦਿੱਤਾ ਜੀ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪਣੇ ਨਾਲ ਹੀ ਵਰਤਾ ਕੇ ਦੱਸ ਦਿੱਤਾ। ਮਹਾਰਾਜ ਕਹਿਣ ਲੱਗੇ ਕਿ ਅਪਰ ਸਖਾ ਨਹਿ ਭਰਾਤ ਸਮਾਨ, ਜੇਕਰ ਹਿਰਦੇ ਪ੍ਰੇਮ ਮਹਾਨ। ਜੇ ਭਰਾ ਦੇ ਮਨ ਵਿੱਚ ਭਰਾ ਦੇ ਪਰਥਾਏ ਪ੍ਰੇਮ ਹੋਵੇ ਨਾ, ਤਾਂ ਉਹਦੇ ਤੋਂ ਵੱਡਾ ਸਖਾ ਹੀ ਕੋਈ ਨਹੀਂ ਹੈ, ਉਹਦੇ ਤੋਂ ਵੱਡਾ ਮਿੱਤਰ ਹੀ ਕੋਈ ਨਹੀਂ ਹੈਗਾ। ਹਾਂਜੀ, ਭਾਈ ਪਨੋ ਮਹਿ ਮੁਖਤਾ ਅਹ, ਭਾਈ ਪਨ ਵਿੱਚ ਇਹ ਮੁੱਖ ਗੱਲ ਹੁੰਦੀ ਹੈ, ਭਰਾਵਾਂ ਦੇ ਵਿੱਚ ਮੁੱਖ ਗੱਲ ਹੁੰਦੀ ਹੈ ਕਿ ਪ੍ਰੇਮ ਜੀ, ਪ੍ਰੇਮ ਵੱਡਾ ਹੁੰਦਾ ਜੀ। ਹਾਂਜੀ, ਰਾਮ ਲਖਨ ਆਦਿਕ ਜਬ ਕਹੈ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਤੁਸੀਂ ਪ੍ਰਮਾਣ ਨਹੀਂ ਸੁਣਿਆ ਕਿ ਦੋ ਭਰਾਵਾਂ ਵਿੱਚ ਜੇ ਪ੍ਰੇਮ ਹੋਵੇ ਨਾ, ਲੋਕ ਕਹਿੰਦੇ ਰਾਮ ਲਛਮਣ ਨੇ, ਕਿਉਂਕਿ ਉਹਨਾਂ ਦਾ ਪ੍ਰੇਮ ਵੱਡਾ ਜੀ, ਉਹਨਾਂ ਦਾ ਪ੍ਰੇਮ ਬਹੁਤ ਹੈ ਇੱਕ ਦੂਜੇ ਦੇ ਨਾਲ। ਬਨਵਾਸ ਤਾਂ ਇਕੱਲਾ ਹੀ ਰਾਮ ਜੀ ਨੂੰ ਹੋਇਆ ਸੀਗਾ ਜੀ, ਅਤੇ ਲਛਮਣ ਜੀ ਤਾਂ ਪਿਆਰ ਨਾਲ ਹੀ ਗਏ ਨੇ ਨਾਲ, ਉਹ ਕਹਿੰਦੇ ਜਿੱਥੇ ਮੇਰਾ ਵੱਡਾ ਭਰਾ ਉੱਥੇ ਮੈਂ ਵੀ ਰਵਾਂਗਾ। ਲਛਮਣ ਜੀ ਨੂੰ ਤਾਂ ਬਨਵਾਸ ਨਹੀਂ ਸੀ ਹੋਇਆ ਜੀ, ਬਨਵਾਸ ਇਕੱਲੇ ਰਾਮ ਜੀ ਨੂੰ ਹੋਇਆ ਜੀ, ਪਰ ਲਛਮਣ ਜੀ ਨਾਲ ਗਏ ਹੈ ਵੀ ਮੇਰੇ ਭਰਾ ਨੂੰ ਹੋਇਆ, ਜਿੱਥੇ ਵੱਡਾ ਭਰਾ ਉੱਥੇ ਛੋਟਾ ਭਰਾ ਜੀ। ਵਿਚਲੇ ਸੀਗੇ ਭਰਤ,
ਉਹ ਰਾਜ ਭਾਗ ਨੂੰ ਸਾਂਭਣ ਨੂੰ ਰਹਿ ਗਏ ਸੀਗੇ, ਲਛਮਣ ਜੀ ਚਲੇ ਗਏ ਸੀ ਅਤੇ ਲਛਮਣ ਦੀ ਮਾਤਾ ਨੇ ਹੀ ਰੌਲਾ ਪਾ ਕੇ ਸਭ ਕੁਝ ਕਰਾਇਆ ਸੀਗਾ ਜੀ। ਪਰ ਉਹਨਾਂ ਦੋਵਾਂ ਭਰਾਵਾਂ ਦਾ ਪਿਆਰ ਅਜੇ ਇੱਕ ਮਾਂ ਦੇ ਜਾਏ ਨਹੀਂ ਸੀ ਹੈਗੇ। ਮਹਾਰਾਜ ਕਹਿਣ ਲੱਗੇ ਭਰਾਵਾਂ ਵਿੱਚ ਪਿਆਰ ਹੋਣਾ ਜ਼ਰੂਰੀ ਹੈ। ਹਾਂਜੀ, ਸਹਿਤ ਪ੍ਰੇਮ ਕੇ ਜਹ ਜੁਗ ਭਾਈ, ਦੁਲੱਭ ਬਾਤ ਸੋ ਭੀ ਬਣ ਜਾਈ। ਜਿੱਥੇ ਦੋ ਭਰਾਵਾਂ ਵਿੱਚ ਪਿਆਰ ਹੋਏਗਾ ਨਾ ਜੀ, ਦੋਵਾਂ ਭਰਾਵਾਂ ਵਿੱਚ ਪ੍ਰੇਮ ਹੋਏਗਾ, ਨਾ ਬਣਨ ਵਾਲੀ ਗੱਲ ਵੀ ਬਣ ਜਾਏਗੀ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਦਾਸ ਨੇ ਦਰਸ਼ਨ ਕੀਤੇ ਇੱਕ ਗੁਰਮੁਖਾਂ ਦੇ, ਮੈਂ ਨਾਮ ਨਹੀਂ ਲੈਣਾ, ਜੇ ਨਾਮ ਲਈਏ ਫਿਰ ਪ੍ਰਚਾਰ ਹੋ ਜਾਂਦਾ, ਅਤੇ ਜੇ ਕਈ ਵਾਰੀ ਜਾਣ ਕੇ ਹੀ ਕਹਿੰਦੇ ਵੀ ਜਾਣ ਕੇ ਹੀ ਸ਼ਾਇਦ ਨਾਮ ਲਿਆ। ਇੰਗਲੈਂਡ ਦੇ ਨੇ ਇੱਕ ਭਰਾ, ਬੜੀ ਵੱਡੀ ਪਦਵੀ 'ਤੇ ਹੈ, ਉਹ ਛੋਟਾ ਹੈ। ਵੱਡਾ ਭਰਾ ਦੀ ਪਦਵੀ ਇੰਨੀ ਵੱਡੀ ਨਹੀਂ ਹੈਗੀ, ਪਰ ਵੱਡਾ ਭਰਾ ਛੋਟੇ ਨੂੰ ਮੱਥਾ ਟੇਕਣ ਦਿਆ ਸੀਗਾ ਜੀ। ਵੱਡੇ ਭਰਾ ਨੇ ਛੋਟੇ ਨੂੰ ਮੱਥਾ ਟੇਕਿਆ, ਮੇਰੇ ਸਾਹਮਣੇ ਟੇਕਿਆ ਜੀ। ਹਾਂਜੀ, ਕਿਉਂ? ਪ੍ਰੇਮ ਹੈਗਾ ਜੀ, ਸਮਝ ਹੈਗੀ ਹੈ। ਮਹਾਰਾਜ ਕਹਿੰਦੇ ਵੀ ਜਿੱਥੇ ਭਰਾਵਾਂ ਵਿੱਚ ਪ੍ਰੇਮ ਹੋਵੇ, ਜਿਹੜੀ ਗੱਲ ਨਹੀਂ ਵੀ ਬਣਨੀ ਉਹ ਵੀ ਬਣ ਜਾਏਗੀ। ਹਾਂਜੀ, ਦੁਤੀਏ ਸੁਨਹੋ ਭਰਾਤ ਸਮ ਬੈਰੀ, ਅਪਰ ਨਹੀਂ ਖੋਟੇ ਸਿਰ ਪੈਰੀ। ਪਰ ਜੇ ਭਰਾ ਹੀ ਵੈਰੀ ਬਣ ਜਾਵੇ, ਆਖੋ ਸ੍ਰੀ ਵਾਹਿਗੁਰੂ, ਉਹ ਫਿਰ ਖੋਟੀ ਗੱਲ ਹੁੰਦੀ ਹੈ, ਉਹਦੇ ਤੋਂ ਵੱਧ ਖੋਟਾ ਕੰਮ ਕੀ ਹੋਏਗਾ। ਹਾਂਜੀ, ਦਸ ਮੁਖ ਭਰਾਤ ਬਭੀਖਣ ਭਇਓ, ਬਾਲੀ ਅਰਸ ਗਰੀਬ ਜੋ ਥਿਓ। ਮਹਾਰਾਜ ਕਹਿੰਦੇ ਰਾਵਣ ਦਾ ਭਰਾ ਬਭੀਖਣ ਸੀ, ਬਾਲੀ ਦਾ ਭਰਾ ਸੁਗਰੀਵ ਸੀ, ਭਰਾ ਮਾਰ ਕੀਤੀ। ਆਖੋ ਸ੍ਰੀ ਵਾਹਿਗੁਰੂ। ਭਰਾ ਭਰਾ ਦਾ ਵੈਰੀ ਬਣ ਗਿਆ, ਮਰਵਾ ਤਾ, ਦੱਸਤਾ ਭੇਦ ਜੀ। ਰਾਵਣ ਵੀ ਸੁਗਰੀਵ ਦਾ ਵੈਰੀ ਸੀਗਾ, ਵਾਹਿਗੁਰੂ। ਰਾਵਣ ਬਭੀਖਣ ਦਾ ਵੈਰੀ ਸੀ ਆਪਣੇ ਭਰਾ ਦਾ। ਹਾਂਜੀ, ਦਾਰਸ਼ ਕਹੋ ਸ਼ਾਹੋ ਗੁਰ ਭਰਾਤਾ, ਬੁਰਿਆਈ ਇਨਕੀਨ ਬਖਾਤਾ। ਮਹਾਰਾਜ ਕਹਿਣ ਲੱਗੇ ਬਾਦਸ਼ਾਹ ਜਿਹਨੂੰ ਤੂੰ ਕਹਿੰਦਾ ਬੜਾ ਵਧੀਆ, ਕਾਹਦਾ ਬਾਦਸ਼ਾਹ? ਕਹਿਣ ਲੱਗੇ ਦਾਰਾਸ਼ ਕੋ ਵੱਡਾ ਭਰਾ ਸੀਗਾ ਉਹਦਾ, ਰੱਬ ਨੂੰ ਮੰਨਣ ਵਾਲਾ ਸੀ ਮਹਾਰਾਜ ਕਹਿਣ ਲੱਗੇ। ਪਰ ਇਸ ਬਾਦਸ਼ਾਹ ਨੇ, ਨਰੰਗੇ ਨੇ ਰੱਬ ਨੂੰ ਮੰਨਣ ਵਾਲੇ ਨਾਲ ਬੁਰਾ ਕੀਤਾ ਕਹਿੰਦੇ। ਹੁਣ ਵੇਖੋ ਮਹਾਰਾਜ ਕਿੱਥੋਂ ਕਿੱਥੋਂ ਗੱਲਾਂ ਕੱਢਣ ਦਾ ਜੀ। ਆਖੋ ਸ੍ਰੀ ਵਾਹਿਗੁਰੂ। ਹਾਂਜੀ, ਇਤਿਆਦਿਕ ਜਗ ਭਏ ਅਨੇਕ, ਗਿਣੀਏ ਸਭਨ ਕੋ ਕਰਹਿ ਵਿਵੇਕ। ਮਹਾਰਾਜ ਕਹਿਣ ਲੱਗੇ ਕਿੰਨੇ ਭਰਾ ਇਹੋ ਜਿਹੇ ਦੁਨੀਆਂ ਵਿੱਚ ਹੋਏ ਆ ਜਿਨ੍ਹਾਂ ਦਾ ਪ੍ਰੇਮ ਹੈ, ਅਤੇ ਕਿੰਨੇ ਹੀ ਇਹੋ ਜਿਹੇ ਹੋਏ ਜਿਨ੍ਹਾਂ ਦੇ ਵਿੱਚ ਨਫ਼ਰਤ ਹੈ। ਪਰ ਬਾਦਸ਼ਾਹ ਨੇ ਕੀ ਕੀਤਾ? ਮਹਾਰਾਜ ਕਹਿੰਦੇ ਰੱਬ ਨੂੰ ਮੰਨਣ ਵਾਲੇ ਨਾਲ ਵੈਰ ਕੀਤਾ। ਇਹਦਾ ਮਤਲਬ ਇਹ ਹੈ ਕਿ ਨਰੰਗੇ ਨੇ ਆਪਣੇ ਭਰਾ ਨੂੰ ਮਾਰਿਆ, ਗੁਰੂ ਸਾਹਿਬ ਸਿੱਧੇ ਤੌਰ 'ਤੇ ਉਹਨੂੰ ਗੱਲ ਪਹੁੰਚਾਉਣਾ ਚਾਹੁੰਦੇ ਵੀ ਤੂੰ ਗਲਤ ਬੰਦਾ ਹੈਗਾ। ਬਾਦਸ਼ਾਹ ਨੂੰ ਕੌਣ ਸ਼ੀਸ਼ਾ ਵਿਖਾਉਂਦਾ ਜੀ? ਕੋਈ ਰਾਜੇ ਨੂੰ ਵੀ ਸ਼ੀਸ਼ਾ ਵਿਖਾਉਂਦਾ ਵੀ ਤੂੰ ਇੱਥੇ ਗਲਤ ਹੈਗਾ, ਪਰ ਸਤਿਗੁਰੂ ਜੀ ਵਿਖਾ ਰਹੇ ਨੇ। ਹਾਂਜੀ, ਜੋ ਨਹਿ ਮਰਤ ਕਿਸੂ ਕੇ ਮਾਰੇ, ਸੋ ਭਰਾਤਨ ਛਲ ਕਰ ਸੰਘਾਰੇ। ਆਖੋ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਕਈ ਵਾਰੀ ਜਿਹੜਾ ਕਿਸੇ ਦੇ ਮਾਰਿਆ ਨਾ ਮਰੇ, ਭਰਾ ਦੇ ਛਲ ਕਰਨ ਨਾਲ ਮਰ ਜਾਂਦਾ। ਰਾਵਣ ਵੀ ਕਿਸੇ ਦੇ ਮਾਰਿਆ ਨਹੀਂ ਮਰਦਾ, ਉਹਦਾ ਵੀ ਭੇਦ ਭਰਾ ਨਹੀਂ ਦਿੱਤਾ ਸੀਗਾ ਜੀ। ਹਾਂਜੀ, ਇਮ ਲੱਖ ਕਰ ਉਰ ਪਿਤਾ ਹਮਾਰੇ, ਮਿਲਨ ਸ਼ਾਹੋ ਸੋ ਕਹਿ ਹਟਕਾਰੇ। ਖੁਦਾ ਨੂੰ ਮੰਨਣ ਵਾਲੇ ਦਾਰਾ ਸ਼ਕੋ ਆਪਣੇ ਵੱਡੇ ਭਰਾ ਉਹਨੂੰ ਮਰਵਾਇਆ, ਇਕੱਲਾ ਮਰਵਾਇਆ ਨਹੀਂ, ਮਰਵਾ ਕੇ ਢੋਲ ਜਿਹੇ ਡੱਗੇ 'ਤੇ ਨੱਚਿਆ ਸੀਗਾ ਔਰੰਗਜ਼ੇਬ। ਮਹਾਰਾਜ ਕਹਿੰਦੇ ਤੇਰੇ ਬਾਦਸ਼ਾਹ ਦੇ ਦੋਖ ਨੇ, ਇਸ ਕਰਕੇ ਸਾਡੇ ਪਿਤਾ ਜੀ ਨੇ ਕਿਹਾ ਵੀ ਇਹੋ ਜਿਹੇ ਬੰਦੇ ਨੂੰ ਦਰਸ਼ਨ ਨਹੀਂ ਦੇਣੇ।
इति शक्त हम तरह न कैसे पिता बाक तज बरत है जैसे। किड्डे वड्डे ने साडे सतगुरु गुरु हरकृष्ण साहब जी, आखो श्री वाहिगुरु वाहिगुरु। खुद हुण मालक ने, खुद परमेशर हन, पर सतगुरु गुरु हरकृष्ण साहब जी कहन लगे साडे विच इन्नी शक्ति नहीं हैगी भी असीं अपने पिता जी दे बचन मोड़ दईए, कहन लगे। कहो गुरन को दृढ़ बड़ माना, जिम सुमेर नह कबहू पयाना। जिमें सुमेर पर्वत अहिल है ना, उवें साडे पिता जी दे बचन हन। असी बचना तो आसे पासे नहीं आना। प्राण जान लो बच मह रह हो, नहीं चलाए मान ता लह हो। महाराज गुरु हरकृष्ण साहब जी कहन लगे वजीर जाके अपने बादशाह नूं कह दे जिन्ना चिर तक साडे अंदर प्राण ने असी दर्शन नहीं देने। कहन लगे असी बचना ते पक्के हाँ। ये गल गुरु साहब कह सकते क्योंकि वह पूरे ने, सतगुरु जी आने वाला समा जानते हैं। हाँ, यह आशे हमरे उर केरा, कहो शाहो सो इमहो बडेरा। बादशाह नू दस दे भी उन्हें अपने भरा का कतल किया, असी नहीं मिलना उन्हों, सानू साडे गुरु जी का हुक्म है जिन्ना चिर तक साडे शरीर च सवास ने असी अपने गुरु जी के बचन के उत्ते पक्के रवांगे, सानू भी सीखना चाहिए है। आखो श्री वाहेगुरु वाहेगुरु। की सीखना चाहिए, कहते हैं ना कि अंतम स्वासां तक सिखी नू नभाउणा जी। हुण गुरु साहब कह सकते हैं, गुरु जी वड्डे ने, महाराज कह रहे ने भी जिन्ना चिर तक मेरे शरीर च स्वास ने मैं बादशाह नू दर्शन नहीं देंगा, पर साडे च इन्नी ताकत नहीं हैगी असी ये कहीए भी जिन्ना चिर तक साडे अंदर स्वास ने असी सिखी नभावांगे। क्यों अजे सो ना उस समुद्र में क्या जाना क्या होए। पर आप बेनती कर सकते हैं सारे सच्चे पातशाह कृपा करो, जिन्ना चिर तक इस शरीर च सवास ने ना उन्ना चिर तक तुहाडे चरणां नाल जुड़े रहिए ते बाद चों भी जोड़े हो, कृपा करो, दृढ़ता तो चाहिए है। हाँ जी, यह सब बात देहो समझाई। समझा दे महाराज, कहिंदे बादशाह नूं इह गल्लां समझा दे। बित आयस मह चलह सदाई, कि गुरु हरकृष्ण साहब महाराज अपने पिता जी की आग्या विच चलदे है, जाके कह दी साडे वल्लों कह दी। हाँ जी, सुन उमराओ बाक गंभीर। महाराज ने नहीं यह कहा भी गुरु हरकृष्ण साहब अपने पिता जी की आग्या च चलते, दास ने अपने वालों कहा। महाराज कहिंदे साडे वल्लों कह दी। वजीर ने गल्लां सुनिया जी, शरीर वेख्या, मुख वेख्या, ते जदों बचन सुने बैस अल्प मह बुद्ध बलबीर। आखो श्री वाहेगुरु वाहेगुरु। वह सोचदा मन च खलोता, छोटी जी उम्र है पर गल्लां ते जोधे वालियां करदे ने, गल्लां ते सूरबीरां वालियां ने इन्हां दियां। दीर्घ दर्शी महद महाने, बड़ी दूर दृष्टि है इन्हां विच। हुण स्वाद ते संगत जी तां ही आउंदा ਤੁਹਾਡਾ ਦੁਸ਼ਮਣ ਵੀ ਅੰਦਰੋਂ ਤਾਰੀਫ ਕਰੇ ਜੀ। ਆਖੋ ਸ੍ਰੀ ਵਾਹਿਗੁਰੂ। ਚਲੋ ਮਹਾਰਾਜ ਦਾ ਤਾਂ ਕੋਈ ਵੀ ਦੁਸ਼ਮਣ ਨਹੀਂ ਹੈਗਾ ਜੀ, ਪਰ ਫਿਰ ਵੀ ਉਹ ਕਹਿ ਰਿਹਾ ਬੜੀ ਦੂਰ ਦ੍ਰਿਸ਼ਟੀ ਹੈ, ਬੜਾ ਲੰਮਾ ਸੋਚਦੇ ਹੈ। ਵੇਖੋ ਕਿੰਨਾ ਲੰਮਾ ਸੋਚਿਆ ਵੀ ਭਰਾ ਦੇ ਕਾਤਲ ਨੂੰ ਦਰਸ਼ਨ ਨਹੀਂ ਦੇਣੇ। ਹਾਂਜੀ, करामात साहिब पहचाने, नाहे ता पातशाह को संग। वेख्या भी करामाती ने, तो राजे जय सिंह दे दूत ने तो पहला ही कहा सी भी बाबा राम राय जी एक तालाब ने ते गुरु हरकृष्ण साहब समुंदर ने, इन्ना फर्क है।
ਹਾਂਜੀ ਨਾਹੇ ਤਾਂ ਪਾਤਸ਼ਾਹ, ਨਾਹੇ ਤਾਂ ਪਾਤਸ਼ਾਹ ਕੋ ਸੰਗ, ਕੋ ਨੇ ਚਾਹਤ ਸਹਿਤ ਉਮੰਗ। ਕਹਿਣ ਲੱਗਾ ਉਹ ਬੰਦਾ ਆਪਣੇ ਮਨ 'ਚ ਸੋਚਦਾ ਵੀ ਬਾਦਸ਼ਾਹ ਦਾ ਤਾਂ ਕੁੱਤਾ ਵੀ ਹੋਵੇ, ਲੋਕ ਉਹਨੂੰ ਵੀ ਮਿਲਣਾ ਚਾਹੁੰਦੇ ਆ, ਇਹ ਬਾਦਸ਼ਾਹ ਨੂੰ ਵੀ ਮਿਲਣ ਤੋਂ ਨਾ ਕਰੀ ਜਾਂਦੇ ਆ। ਆਖੋ ਸ੍ਰੀ ਵਾਹਿਗੁਰੂ। ਆਮ ਬੰਦੇ ਤਾਂ ਵਿੱਚ ਬੰਦੇ ਪਾਉਂਦੇ ਆ ਵੀ ਕੋਈ ਵਿੱਚ ਬੰਦੇ ਮਿਲਣ ਇਹੋ ਜਿਹੇ ਤਾਂ ਸਾਡੀ ਸਾਂਝ ਬਣਾ ਦੇਣਾ, ਸਾਡੀ ਸਾਂਝ ਬਣ ਜੇ ਕਿਸੇ ਗੱਲ ਕਿਸੇ ਹਿਸਾਬ ਨਾਲ। ਉਹ ਸੋਚਣ ਦਿਆ ਵੀ ਬਾਦਸ਼ਾਹ ਦੇ ਤਾਂ ਕੁੱਤੇ ਨੂੰ ਮਿਲਣ ਨੂੰ ਵੀ ਲੋਕ ਵੱਡਾ ਸਮਝਦੇ ਆ, ਅਤੇ ਇਹ ਬਾਦਸ਼ਾਹ ਨੂੰ ਹੀ ਮਿਲਣ ਤੋਂ ਨਾ ਕਰੀ ਜਾਂਦੇ ਆ। ਹਾਂਜੀ। ਜਿਸ ਟਿੱਗ ਜੈਬੇ ਮਹਿਦ ਬਡਾਈ, ਤਿਸ ਕਰਬੇ ਕੋ ਨਹਿਲ ਲਚਾਈ। ਵੀ ਜਿਨ੍ਹਾਂ ਦੇ ਕੋਲ ਜਾਣ ਨਾਲ ਹੀ ਬੰਦੇ ਦੀ ਵਡਿਆਈ ਵੱਡੀ ਹੋ ਜਾਂਦੀ ਹੈ, ਇਹ ਉਹਨਾਂ ਨੂੰ ਮਿਲਣ ਤੋਂ ਨਾ ਕਰੀ ਜਾਂਦੇ, ਉਹ ਆਪ ਸੱਦਣ ਦਾ ਹੈ। ਕਈਆਂ ਦੇ ਘਰਾਂ 'ਚ ਵੇਖਿਆ ਜੀ, ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਅਗਲਿਆਂ ਨੇ ਸਿਆਸੀ ਬੰਦਿਆਂ ਦੇ ਨਾਲ ਫੋਟੋਆਂ ਖਿਚਾ ਕੇ ਅਤੇ ਲਾਈਆਂ ਹੁੰਦੀਆਂ ਜੀ, ਪਤਾ ਲੱਗ ਜੇ ਵੀ ਇਹਨਾਂ ਦੀ ਫਲਾਣੇ ਮੰਤਰੀ ਨਾਲ ਬਣਦੀ ਹੈ। ਉਹਨਾਂ ਫੋਟੋਆਂ ਘਰਾਂ ਵਿੱਚ ਲਾਈਆਂ, ਵੱਡੀਆਂ ਕਰਾ ਕੇ ਲਾਈਆਂ ਹੁੰਦੀਆਂ ਜੀ। ਉਹ ਭਾਵੇਂ ਜਾਣਦਾ ਨਾ ਹੋਵੇ, ਬਸ ਵੈਸੇ ਹੀ ਲਾਗੇ ਖਲਾਉਣ ਦਾ ਮੌਕਾ ਮਿਲ ਗਿਆ, ਫੋਟੋ ਫਟਾਫਟ ਖਿਚਾ ਕੇ ਕੰਧ ਨੂੰ ਲਾ ਦਿੰਦੇ ਜੀ। ਪਰ ਉਹ ਸੋਚਦਾ ਵੀ ਜਿਨ੍ਹਾਂ ਦੇ ਕੋਲ ਜਾਇਆਂ ਵੱਡੀ ਵਡਿਆਈ ਮਿਲਦੀ ਹੈ, ਇਹ ਉਹਨਾਂ ਨੂੰ ਮਿਲ ਕੇ ਰਾਜੀ ਨਹੀਂ ਹੈਗੇ। ਕੌਣ ਦੱਸੇ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਿੰਨੇ ਵੱਡੇ ਨੇ? ਹਾਂਜੀ। ਆਜ ਜਗਤ ਮੈਂ ਕੋਈ ਨਾ ਐਸੇ, ਹਿਤ ਕਰ ਸ਼ਾਹੋ ਹਕਾਰ ਹੈ ਕੈਸੇ। ਕਹਿੰਦੇ ਅੱਜ ਜਗਤ 'ਚ ਇਹੋ ਜਿਹਾ ਕੋਈ ਨਹੀਂ ਹੈਗਾ ਜਿਹਨੂੰ ਬਾਦਸ਼ਾਹ ਪ੍ਰੇਮ ਨਾਲ ਸੱਦ ਰਿਹਾ ਹੋਵੇ ਤਾਂ ਨਾ ਕਰਦੇ ਵੀ ਮੈਂ ਨਹੀਂ ਆਉਣਾ, ਅਸੀਂ ਨਹੀਂ ਆਉਣਾ ਤੇਰੇ ਕੋਲ, ਇਹੋ ਜਿਹਾ ਹੈ ਕੋਈ ਨਹੀਂ। ਹਾਂਜੀ। ਨਹਿ ਮਾਨੈ ਧੀਰਜ ਧਰ ਰਹੈ। ਆਖੋ ਸ੍ਰੀ ਵਾਹਿਗੁਰੂ। ਉਹ ਸੋਚਦਾ ਆਪਣੇ ਮਨ 'ਚ ਵੀ ਇਹ ਤਾਂ ਬੜੇ ਵੱਡੇ ਧੀਰਜ ਧਾਰ ਕੇ ਬੈਠੇ ਹੈ, ਬੜਾ ਇਰਾਦਾ ਪੱਕਾ ਇਹਨਾਂ ਦਾ। ਹਾਂਜੀ। ਇਨਕੇ ਸਮ ਇਹੀ ਇੱਕ ਹੈ, ਇਹਨਾਂ ਵਰਗੇ ਤਾਂ ਇਹੋ ਹੀ ਨੇ। ਆਖੋ ਸ੍ਰੀ ਵਾਹਿਗੁਰੂ। ਗੁਣ ਇਹੋ ਹੋਰ ਨਾਹੀਂ ਕੋਈ, ਹੋਰ ਨਾਹੀਂ ਕੋਈ। ਇਹਦਾ ਭਾਵ ਕੀ ਭਲਾ, ਕਈ ਇਹ ਸਮਝ ਲੈਂਦੇ ਆ ਵੀ ਇਹੋ ਹੀ ਗੁਣ ਹੈ, ਹੋਰ ਕੋਈ ਗੁਣ ਨਹੀਂ ਹੈਗਾ ਰੱਬ 'ਚ। ਨਹੀਂ, ਰੱਬ ਦਾ ਇਹ ਵੱਡਾ ਗੁਣ ਹੈ ਵੀ ਉਹਦੇ ਵਰਗਾ ਕੋਈ ਹੋਰ ਨਹੀਂ ਹੈਗਾ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸਾਡੇ ਸਤਿਗੁਰੂ ਜੀ ਦਾ ਇਹ ਵੀ ਬੜਾ ਵੱਡਾ ਗੁਣ ਹੈ ਕਿ ਸਾਡੇ ਸਤਿਗੁਰਾਂ ਵਰਗਾ ਕੋਈ ਹੋਰ ਨਹੀਂ ਹੈਗਾ। ਕਹਿਣ ਲੱਗਾ ਇਨਕੇ ਸਾਮ ਇਹੀ ਇੱਕ ਹੈ, ਇਹਨਾਂ ਵਰਗੇ ਇਹੋ ਹੀ ਨੇ, ਹੋਰ ਕੋਈ ਨਹੀਂ ਹੈ। ਹਿੰਦੂ ਤੁਰਕ ਪੀਰ ਗੁਰ ਹੋਈ। ਤਾਈਓ ਤੇ ਹਿੰਦੂਆਂ ਦੇ, ਤੁਰਕਾਂ ਦੇ, ਮੁਸਲਮ ਭਾਵ ਮੁਸਲਮਾਨਾਂ ਦੇ ਇਹ ਪੀਰ ਬਣੇ ਹੋਏ ਹਨ। ਹਿੰਦੂ ਪਿਆਰ ਨਾਲ ਇਹਨਾਂ ਨੂੰ ਗੁਰੂ ਕਹਿੰਦੇ ਹਨ। ਕਹਿ ਸ਼ਾਹੋ ਨਹਿ ਅਟਕਹਿ ਕੋਈ। ਭਾਵੇਂ ਕੋਈ ਹਿੰਦੂਆਂ ਵਿੱਚ ਹੋਵੇ, ਭਾਵੇਂ ਕੋਈ ਤੁਰਕਾਂ 'ਚ ਹੋਵੇ, ਵੱਡਾ ਪੀਰ ਵੀ ਹੋਵੇ, ਜੇ ਉਹਨੂੰ ਬਾਦਸ਼ਾਹ ਆਵਾਜ਼ ਮਾਰੇ ਤਾਂ ਭੱਜਾ ਹੀ ਆਏਗਾ ਵੀ ਬਾਦਸ਼ਾਹ ਨੇ ਆਵਾਜ਼ ਮਾਰੀ ਹੈ। ਪਰ ਇਹ ਚੱਲ ਬੈਠੇ ਨੇ, ਇਹਨਾਂ ਉੱਤੇ ਅਸਰ ਹੀ ਕੋਈ ਨਹੀਂ ਹੈਗਾ। ਹਾਂਜੀ। ਕਰ ਤਾਰੀਫ ਉਮਰਾਓ ਵਡੇਰੀ, ਹੱਥ ਜੋਰ ਬੰਦੇ ਤਿਸ ਬੇਰੀ। ਅਤੇ ਫਿਰ ਉਹ ਵਜ਼ੀਰ ਨਾ ਸਾਰੀ ਗੱਲ ਸੋਚ ਕੇ ਅਤੇ ਸਤਿਗੁਰੂ ਜੀ ਨੂੰ ਕਹਿੰਦਾ, ਮਹਾਰਾਜ ਤੁਹਾਡੇ ਵਰਗੇ ਤੁਸੀਂ ਹੋ, ਹੱਥ ਜੋੜੇ ਨਮਸਕਾਰ ਕੀਤੀ ਜੀ। ਪਹਿਲਾਂ ਤੂੰ ਉੱਦਾਂ ਹੀ ਗਿਆ ਨਾ ਮੱਥਾ ਟੇਕਦਾ, ਹੁਣ ਨਹੀਂ, ਹੁਣ ਮੱਥਾ ਟੇਕਿਆ ਜੀ ਉਹਨੇ ਜੀ। ਇੱਕ ਵਾਰੀ ਆਪਾਂ ਵੀ ਟੇਕੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਿਸਮੈ ਹੋਏ ਗਮਨ ਕੋ ਠਾਨਾ। ਬੜਾ ਹੈਰਾਨ ਹੋਇਆ, ਚੱਕਰਤ ਹੋਇਆ, ਹੈਰਾਨ ਹੋਇਆ, ਤੁਰਨ ਲੱਗਾ। ਹਿਰਦੇ ਵਡਾਈ ਗੁਣਤ ਮਹਾਨਾ। ਤੁਰ ਤੇ ਪਿਆ ਪਰ ਰਸਤੇ ਦੇ ਵਿੱਚ ਗੁਰੂ ਜੀ ਦੀ ਵਡਿਆਈ ਸੋਚਦਾ ਰਿਹਾ ਜੀ।
ਅੱਜ ਸ਼ਕਤੀ ਨਾਲ ਟਾਕਰਾ ਹੋਇਆ ਜੀ। ਸ਼ਕਤੀ ਨਾਲ ਵੀ ਨਹੀਂ, ਸ਼ਕਤੀਆਂ ਦੇ ਦਾਤੇ ਨਾਲ ਟਾਕਰਾ ਹੋਇਆ ਜੀ। ਸ਼ਕਤੀ ਤਾਂ ਫਿਰ ਦੂਜੀ ਹੈ, ਸ਼ਕਤੀ ਦੇ ਦਾਤੇ ਨਾਲ ਟਾਕਰਾ ਹੋਇਆ। ਮਨ ਵਿੱਚ ਗੁਰੂ ਜੀ ਦੀ ਵਡਿਆਈ ਸੋਚਦਾ, ਕਮਾਲ ਹੈ ਕਹਿਣ ਲੱਗਾ। ਹਿਰਦੇ ਵਡਾਈ ਗੁਣਤ ਮਹਾਨਾ, ਮਨ 'ਚ ਵਡਿਆਈਆਂ ਸੋਚਦਾ ਹੋਇਆ ਜਾ ਰਿਹਾ ਹੈ। ਜਾਏ ਸ਼ਾਹੋ ਸੰਗ ਕੀਨ ਸਲਾਮ, ਕਰਦਾ ਕਰਦਾ ਉਹ ਮਾਇਆ ਉੱਥੇ ਪਈ ਰਹੀ ਦੀ, ਗੁਰੂ ਸਾਹਿਬ ਨੇ ਨਹੀਂ ਵੇਖੀ ਉਹਦੀ ਮਾਇਆ। ਜਾ ਕੇ ਨਰੰਗੇ ਦੇ ਕੋਲ ਗਿਆ, ਨਰੰਗੇ ਨੂੰ ਸਲਾਮ ਕੀਤੀ, ਕਹੀ ਹਕੀਕਤ ਗਾ ਜਿਸ ਕਾਮ, ਤੇ ਜਿਸ ਕੰਮ ਨੂੰ ਗਿਆ ਸੀ ਸਾਰੀ ਹਕੀਕਤ ਦੱਸੀ ਜੀ। ਹਾਂਜੀ, ਕਰੀ ਆਪ ਪਰ ਖੁਸ਼ੀ ਵਡੇਰੀ, ਭਨੀ ਪਰ ਤੱਗਿਆ ਆਪਣ ਵਡੇਰੀ। ਕੀ ਕਰੇ ਵਿਚਾਰਾ ਚਮਚਾ, ਨੌਕਰ ਹੈ ਉਹਨੂੰ ਚਮਚਾ ਗਿਰੀ ਵੀ ਕਰਨੀ ਪੈਣੀ ਹੈ। ਕਹਿੰਦਾ ਜੀ ਬਾਦਸ਼ਾਹ ਸਲਾਮਤ, ਗੁਰੂ ਜੀ ਤੁਹਾਡੇ 'ਤੇ ਬੜੇ ਖੁਸ਼ ਨੇ। ਆਖੋ ਵਾਹਿਗੁਰੂ, ਬੜੇ ਖੁਸ਼ ਨੇ, ਪਰ ਉਹਨਾਂ ਨੇ ਆਪਣੀ ਪ੍ਰਤਿਗਿਆ ਦੱਸੀ ਹੈ, ਜਿਹੜੀ ਉਹਨਾਂ ਦੇ ਵੱਡੇ ਵਡੇਰਿਆਂ ਨੇ ਪ੍ਰਤਿਗਿਆ ਕੀਤੀ ਉਹ ਦੱਸੀ ਹੈ। ਪਿਤ ਆਇਸ ਹਮਰੇ ਗਿਰ ਜੈਸੀ, ਸਾਡੇ ਪਿਤਾ ਜੀ ਦੀ ਆਗਿਆ ਪਹਾੜ ਵਰਗੀ ਹੈ। ਹਾਂਜੀ, ਚੱਲੇ ਨਾ ਬਿਘਨ ਵਾਯੂ ਬਹਿ ਕੈਸੀ, ਤੇ ਹਵਾ ਵਗੇ ਤੇ ਸੁਮੇਰ ਪਰਬਤ ਹਿੱਲ ਨਹੀਂ ਜਾਂਦਾ, ਉਹ ਅਟਲ ਹੀ ਰਹਿੰਦਾ ਹੈ ਭਾਵੇਂ ਹਨੇਰੀਆਂ ਚੱਲਦੀਆਂ ਹੋਣ। ਹਾਂਜੀ, ਇਤਿਆਦਿਕ ਸਭ ਬਾਤ ਸੁਣਾਈ, ਉਹਨਾਂ ਨੇ ਬਚਨ ਕੀਤਾ ਵੀ ਮੈਂ ਦਰਸ਼ਨ ਨਹੀਂ ਦੇਣੇ। ਵਜ਼ੀਰ ਨੂੰ ਇਹ ਗੱਲ ਬੜੇ ਧਿਆਨ ਨਾਲ ਸੁਣਾਉਣੀ ਪਈ, ਕਿਉਂਕਿ ਵਿਚੋਲੇ ਦੀ ਬੜੀ ਜ਼ਿੰਮੇਵਾਰੀ ਹੁੰਦੀ ਹੈ। ਆਖੋ ਸ੍ਰੀ ਵਾਹਿਗੁਰੂ, ਜੇ ਉਹ ਸਾਰੀਆਂ ਗੱਲਾਂ ਦੱਸਦੇ ਤਾਂ ਜੰਗ ਹੋ ਜਾਏਗਾ। ਉਹਨੇ ਬੜੇ ਧਿਆਨ ਨਾਲ ਗੱਲ ਸੁਣਾਈ ਜੀ, ਬੜੇ ਤਰੀਕੇ ਨਾਲ ਗੱਲ ਸੁਣਾਈ ਜੀ। ਜਿਮ ਭਰਾਤਨ ਕੀ ਹੋਤ ਸਦਾਈ, ਹਾਂਜੀ, ਸੁਣ ਨੌ ਰੰਗ ਸਮਝਿਓ ਮਨ ਮਾਹੀ, ਇਹ ਗੰਭੀਰਤਾ ਅਤ ਲਖ ਪਾਹੀ। ਸਾਰੀ ਗੱਲ ਫਿਰ ਉਹਨੇ ਨਾ ਲਹਿਜਾ ਬਦਲ ਕੇ ਸੁਣਾਈ ਜੀ, ਭਰਾਵਾਂ ਦੀ ਈਰਖਾ ਵਾਲੀ ਗੱਲ ਵੀ ਦੱਸੀ। ਜਦੋਂ ਉਹਨੇ ਦੋ ਚਾਰ ਗੱਲਾਂ ਨਮੋਸ਼ੀ ਵਿੱਚ ਦੱਸੀਆਂ ਨਾ ਬਾਦਸ਼ਾਹ ਨੂੰ, ਅਤੇ ਨਰੰਗਾ ਕਿਹੜਾ ਨਿਆਣਾ, ਉਹ ਸਮਝ ਗਿਆ ਸਾਰੀ ਗੱਲ ਜੀ। ਚੋਰ ਨੂੰ ਆਪਣਾ ਪਾਲਾ ਹੁੰਦਾ, ਉਹ ਗੱਲ ਸਮਝ ਗਿਆ ਸਾਰੀ। ਹਾਂਜੀ, ਬੜੇ ਭਰਾਤ ਕੋ ਆਸ਼ਾ ਕਹਾ, ਕਹਿ ਬੁਲਵਾਏ ਮਤਸਰੀ ਮਹਾ, ਸੁਣ ਨਰੰਗ ਸਮਝਿਓ ਮਨ ਮਾਹੀ, ਇਹ ਗੰਭੀਰਤਾ ਅਤ ਲਖ ਪਾਹੀ। ਸਮਝ ਗਿਆ ਵੀ ਇਸ ਗੱਲ ਵਿੱਚ ਗੰਭੀਰਤਾ ਹੈ, ਡੂੰਘਾਪਨ ਹੈ। ਜਿਹੜੇ ਭਰਾਵਾਂ ਦੀ ਈਰਖਾ ਵਾਲੀ ਗੱਲ ਕੀਤੀ ਨਾ, ਬੜੇ ਭਰਾਤ ਕੋ ਆਸ਼ਾ ਕਹਾ, ਕਹਿ ਬੁਲਵਾਏ ਮਤਸਰੀ ਮਹਾ, ਅਤੇ ਨਰੰਗਾ ਇਹ ਵੀ ਜਾਣਦਾ ਕਿ ਇਹਨਾਂ ਦਾ ਵੱਡਾ ਭਰਾ ਇਹਨਾਂ ਨਾਲ ਈਰਖਾ ਕਰਨ ਦਿਆ, ਧੱਕੇ ਨਾਲ ਇੱਥੇ ਸੱਦਿਆ ਵੀ ਇਹ ਤਾਂ ਬਹੁਤ ਵੱਡੇ ਨੇ, ਇਹ ਤਾਂ ਬੜੇ ਦ੍ਰਿੜ ਨੇ, ਇਹਨਾਂ ਦੇ ਤਾਂ ਹੌਸਲੇ ਬੜੇ ਬੁਲੰਦ ਨੇ। ਹਾਂਜੀ, ਤਉ ਸ਼ਿਮਾ ਜੁੱਤ ਇਨਕੀ ਬਾਣੀ, ਨਹੀਂ ਦੁਐਸ਼ ਕੀ ਵਿਦ ਕਿਮਠਾਨੀ। ਫਿਰ ਵੀ ਉਹਨੇ ਜਦੋਂ ਗੱਲਾਂ ਸੁਣੀਆਂ ਵਿਚਾਰੀਆਂ, ਨਰੰਗਾ ਇਹ ਸੋਚਦਾ ਵੀ ਜੋ ਮਰਜ਼ੀ ਹੈ, ਗੁਰੂ ਹਰਿਕ੍ਰਿਸ਼ਨ ਸਾਹਿਬ ਦੀਆਂ ਗੱਲਾਂ 'ਚ ਸੱਚ ਹੈ ਅਤੇ ਦੁਵੈਖ ਨਹੀਂ ਹੈਗਾ। ਆਖੋ ਸ੍ਰੀ ਵਾਹਿਗੁਰੂ। ਵੇਖੋ, ਝੂਠਾ ਜਿੰਨਾ ਮਰਜ਼ੀ ਲਿਸ਼ਕਦਾ ਫਿਰੇ, ਉਹਨੂੰ ਪਤਾ ਹੁੰਦਾ ਮੈਂ ਝੂਠਾ ਹੈ, ਉਹਨੂੰ ਇਹ ਵੀ ਪਤਾ ਵੀ ਸਾਹਮਣੇ ਵਾਲਾ ਬੰਦਾ ਸੱਚਾ ਹੈ। ਹੁਣੇ ਰੰਗਾ ਲਿਸ਼ਕਿਆ ਤਾਂ ਪੂਰਾ, ਪਰ ਉਹਨੂੰ ਇਹ ਵੀ ਪਤਾ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਨੇ ਅਤੇ ਮੈਂ ਝੂਠਾ ਹਾਂ, ਮੇਰੇ 'ਚ ਕਮੀਆਂ ਨੇ, ਮੇਰੇ 'ਚ ਗਲਤੀਆਂ ਨੇ। ਪਰ ਉਹ ਵੇਖਦਾ ਵੀ ਇਹਨਾਂ ਦੀ ਗੱਲ ਵਿੱਚ ਈਰਖਾ ਨਹੀਂ ਹੈਗੀ। ਹਾਂਜੀ, ਆਰ ਗਾਦੀ ਪਰ ਬੈਠਿਓ ਜੋਈ, ਅਜ਼ਮਤ ਬਿਖੈ ਅਧਿਕਤਾ ਹੋਈ। ਸੋਚਦਾ ਵੀ ਵੱਡਾ ਭਰਾ ਬਹੁਤ ਨੀਵਾਂ ਇਹਨਾਂ ਤੋਂ, ਨਰੰਗਾ
ਸੋਚਦਾ ਵੀ ਰਾਮ ਰਾਏ ਜੀ ਇਹਨਾਂ ਤੋਂ ਵਾਕਈ ਉਮਰ 'ਚ ਵੱਡੇ ਨੇ ਪਰ ਹੈ ਛੋਟੇ ਨੇ, ਇਹ ਗੱਦੀ ਦੇ ਉੱਤੇ ਬੈਠੇ ਹੈ, ਇਹਨਾਂ ਕੋਲ ਕਰਾਮਾਤਾਂ ਕਿਤੇ ਵੱਧ ਨੇ ਪਰ ਅਜਰ ਸ਼ਕਤੀ ਵੀ ਕਿਤੇ ਜ਼ਿਆਦਾ ਵੱਧ ਹੈ, ਇਹਨਾਂ ਦਾ ਪ੍ਰਤਾਪ ਜ਼ਿਆਦਾ ਹੈ। ਹਾਂਜੀ, ਤਿੰਨ ਕੀ ਰੁਚ ਕੇ ਬਿਨਾਂ ਬੁਲਾਵਨ, ਮੁਝ ਕੋ ਨੀਕ ਨਾ ਕਰਨ ਅਹਾਵਨ। ਅਵਾਹਨ, ਫਿਰ ਉਹ ਸੋਚਦਾ ਵੀ ਮੈਂ ਮਹਾਰਾਜ ਦੀ ਰੁਚੀ ਤੋਂ ਬਗੈਰ ਉਹਨਾਂ ਨੂੰ ਸੱਦਿਆ, ਇਹ ਮੈਂ ਚੰਗਾ ਨਹੀਂ ਕੀਤਾ। ਵੇਖੋ, ਅੱਤ ਦਾ ਸਿਰੇ ਦਾ ਗਲਤ ਬੰਦਾ ਵੀ ਹੋਏਗਾ ਨਾ, ਜਦੋਂ ਉਹ ਇਕੱਲਾ ਆਪਣੇ ਮਨ ਵਿੱਚ ਨਿਰਣਾ ਕਰੇਗਾ, ਅੰਦਰ ਵਾਲਾ ਹਮੇਸ਼ਾ ਸੱਚ ਬੋਲਦਾ ਹੈ, ਭਾਵੇਂ ਦੁਨੀਆ ਸਾਹਮਣੇ ਉਹ ਪੇਸ਼ ਕਰੇ ਨਾ ਕਰੇ, ਦੁਨੀਆ ਸਾਹਮਣੇ ਉਹ ਆਪਣੇ ਆਪ ਨੂੰ ਗਲਤ ਮੰਨੇ ਜਾਂ ਨਾ ਮੰਨੇ, ਪਰ ਉਹਨੂੰ ਅੰਦਰੋਂ ਪਤਾ ਹੁੰਦਾ ਵੀ ਮੈਂ ਗਲਤ ਹਾਂ। ਆਖੋ ਸ਼੍ਰੀ ਵਾਹਿਗੁਰੂ। ਦੁਨੀਆ ਸਾਹਮਣੇ ਉਹ ਨਾ ਮੰਨੇ ਜੀ, ਪਰ ਉਹ ਅੰਦਰੋਂ ਉਹਨੂੰ ਪਤਾ ਹੁੰਦਾ ਵੀ ਮੈਂ ਗਲਤ ਹਾਂ। ਨਰੰਗੇ ਨੂੰ ਪਤਾ ਵੀ ਮੈਂ ਗਲਤ ਹਾਂ, ਮੈਨੂੰ ਸੱਦਣਾ ਨਹੀਂ ਸੀ ਚਾਹੀਦਾ, ਮੈਨੂੰ ਇਹਨਾਂ ਨਾਲ ਧੱਕਾ ਨਹੀਂ ਸੀ ਕਰਨਾ ਚਾਹੀਦਾ। ਹਾਂਜੀ, ਇਮ ਸਮਝਿਓ ਨੌ ਰੰਗ ਮਤ ਕਰਕੇ, ਹੋਇਓ ਤੂਸ਼ਨ ਹਿਰਦੈ ਵਿਚਾਰਕੈ। ਇਹ ਵਿਚਾਰ ਕਰਕੇ ਕੁਝ ਸਮੇਂ ਲਈ ਔਰੰਗਜ਼ੇਬ ਚੁੱਪ ਹੋ ਗਿਆ, ਬੋਲਿਆ ਨਹੀਂ ਜੀ। ਉਹਨੂੰ ਪਤਾ ਵੀ ਹੁਣ ਮੈਂ ਗਲਤ ਹਾਂ ਅਤੇ ਮੈਂ ਚੁੱਪ ਰਹਾਂ, ਅੱਗੋਂ ਜੋ ਪ੍ਰਸੰਗ ਹੈ ਉਹ ਕੱਲ੍ਹ ਨੂੰ ਆਪਾਂ ਸੁਣਾਂਗੇ ਜੀ। ਮੇਰੇ ਸਤਿਗੁਰੂ ਜੀ, ਸਾਡੇ ਸਤਿਗੁਰੂ ਜੀ, ਕਿੰਨੀ ਦ੍ਰਿੜਤਾ ਹੈ, ਗੱਜ ਕੇ ਕਹੋ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ, ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, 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 ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਮਹਾਰਾਜ ਜੀ ਦੇ ਵਿੱਚ ਵੱਡਿਆਂ ਦੇ ਬਚਨਾਂ ਨੂੰ ਕਮਾਉਣ ਦੀ ਬੜੀ ਵੱਡੀ ਸ਼ਕਤੀ ਹੈ। ਉਹ ਆਪ ਹੀ ਦਾਤੇ ਨੇ, ਆਪ ਮਾਲਕ ਨੇ, ਸਾਨੂੰ ਪੂਰਨਾ ਪਾਇਆ ਜੀ ਵੀ ਵੱਡਿਆਂ ਦੇ ਬਚਨ ਨੂੰ ਕਮਾਉਣਾ ਕਿੰਨਾ ਜ਼ਰੂਰੀ ਹੈਗਾ ਜੀ। ਸਤਿਗੁਰੂ ਜੀ ਮਿਹਰ ਕਰਨ, ਕਿਰਪਾ ਕਰਨ। ਇੱਕ ਓਅੰਕਾਰ ਤੋਂ ਲੈ ਕੇ 18, 10, 20 ਤੱਕ ਸਾਰੇ ਬਚਨ ਸਾਡੇ ਵਾਸਤੇ ਹਨ ਗੁਰੂ ਜੀ ਦੇ। ਰਾਮ ਸਿਮਰ, ਰਾਮ ਸਿਮਰ, ਰਾਮ ਸਿਮਰ ਭਾਈ, ਸਾਰੇ ਬਚਨ ਸਾਡੇ ਵਾਸਤੇ ਨੇ। ਸੋ ਮਹਾਰਾਜ ਕਿਰਪਾ ਕਰਨ, ਇਹ ਬਚਨਾਂ ਦੀ ਅਸੀਂ ਕਮਾਈ ਕਰ ਸਕੀਏ, ਗੁਰੂ ਜੀ ਸਾਡੇ 'ਤੇ ਮਿਹਰ ਕਰਨ। ਅੱਗੋਂ 8ਵੇਂ ਪਾਤਸ਼ਾਹ ਕੀ ਕਰਦੇ ਹੈ, ਨੌਰੰਗਾ ਕੀ ਕਰਦਾ, ਕੱਲ੍ਹ ਨੂੰ ਆਪਾਂ ਸੁਣਾਂਗੇ। ਪਿਆਰ ਨਾਲ ਸਾਰੀਆਂ ਸੰਗਤਾਂ 2-4 ਮਿੰਟ ਗੁਰਮੰਤਰ ਦਾ ਜਾਪ ਕਰੋ, ਫਿਰ ਖਿਮਾ ਮੰਗੀਏ। ਸਾਰੀ ਸੰਗਤ ਗੱਜ ਕੇ ਵਾਹਿਗੁਰੂ, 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 ਵਾਹਿਗੁਰੂ।
ਸਤਿਗੁਰੂ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਗੁਰੂ ਜੀ ਨੇ ਕਿਹਾ, ਜਿੰਨਾ ਚਿਰ ਤੱਕ ਮੇਰੇ ਸਰੀਰ ਵਿੱਚ ਪ੍ਰਾਣ ਹਨ, ਮੈਂ ਵੱਡੇ ਸਤਿਗੁਰਾਂ ਦਾ ਬਚਨ ਕਮਾਵਾਂਗਾ। ਅਸੀਂ ਵੱਡੇ ਸਤਿਗੁਰਾਂ ਦਾ ਬਚਨ ਕਮਾਵਾਂਗੇ, ਇਹ ਬਚਨ ਕਿਹਾ। ਸਤਿਗੁਰੂ ਜੀ ਦੇ ਚਰਨਾਂ 'ਚ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ। ਹੇ ਸੱਚੇ ਪਾਤਸ਼ਾਹ, ਗਰੀਬ ਨਵਾਜ਼, ਕਿਰਪਾ ਕਰੋ, ਜਿੰਨਾ ਚਿਰ ਤੱਕ ਸਾਡੇ ਸਰੀਰ ਵਿੱਚ ਪ੍ਰਾਣ ਹਨ, ਅਸੀਂ ਆਪ ਜੀ ਦੀ ਬਖਸ਼ੀ ਹੋਈ ਰਹਿਤ, ਆਪ ਜੀ ਦੀ ਬਖਸ਼ੀ ਹੋਈ ਮਰਿਆਦਾ, ਉਹਦੇ ਵਿੱਚ ਜੀਵਨ ਬਸਰ ਕਰ ਸਕੀਏ, ਸਫਲਾ ਕਰ ਸਕੀਏ। ਮਹਾਰਾਜ ਜੀ, ਜਿੰਨਾ ਚਿਰ ਤੱਕ ਸਾਡੇ ਸਾਰਿਆਂ ਦੇ ਸਰੀਰ ਵਿੱਚ ਪ੍ਰਾਣ ਹਨ, ਅਸੀਂ ਆਪ ਜੀ ਦੇ ਚਰਨਾਂ ਨਾਲ ਜੁੜੇ ਰਹੀਏ ਅਤੇ ਬਾਅਦ 'ਚੋਂ ਵੀ ਜੁੜੇ ਰਹੀਏ। ਮਹਾਰਾਜ, ਜਿਉਂਦਿਆਂ ਜੀ ਵੀ ਜੁੜੇ ਰਹੀਏ ਅਤੇ ਸਰੀਰ ਤਿਆਗਣ ਤੋਂ ਬਾਅਦ ਵੀ ਜੁੜੇ ਰਹੀਏ ਜੀ। ਬੜੀ ਲੰਮੀ ਯਾਤਰਾ ਹੈਗੀ ਹੈ ਜੀ ਅੰਦਰ ਦੀ। ਫਿਰ ਕਹਿ ਲਓ, ਵਾਹਿਗੁਰੂ ਵਾਹਿਗੁਰੂ। ਬਖਸ਼ਿਸ਼ ਕਰਨੀ, ਪਿਆਰ ਨਾਲ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।